हाँ जी, सत श्री अकाल दोस्तों, तुहाडा स्वागत है जी साडे यूट्यूब चैनल हरीका जॉब अलर्ट ते। दोस्तों, जेकर तुसी चैनल पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। ते दोस्तों, बाबा फ्री यूनिवर्सिटी वालों 3 तरह दीयां भर्तियां अज आउट होईयां ने। न्यूज़पेपर दे विच शॉर्ट नोटिफिकेशन जारी किया गया। सब तो पहला नोटिफिकेशन है दोस्तों, सब तो पहली भर्ती जिहड़ी इन्हां वालों जारी की गई है, एडवरटाइजमेंट नंबर BFU 21/4, ਜਿਹਦੇ ਵਿੱਚ ਆਨਲਾਈਨ ਐਪਲੀਕੇਸ਼ਨ ਫਾਰਮ ਭਰੇ ਜਾਣੇ ਆ 28/8/21 ਤੋਂ 10/9/21 ਤੱਕ। ਤੇ ਇਹਦੇ ਵਿੱਚ ਜਿਹੜੀ ਭਰਤੀ ਆ ਉਹ ਪੈਰਾ ਮੈਡੀਕਲ ਪੋਸਟਸ ਦੀ ਆ, ਜਿਹਦੇ ਵਿੱਚ ਅਨੈਸਥੀਸੀਆ ਟੈਕਨੀਸ਼ੀਅਨ, ECG ਟੈਕਨੀਸ਼ੀਅਨ, ਰੇਡੀਓਗ੍ਰਾਫਰ, ਡਾਇਲਿਸਿਸ ਟੈਕਨੀਸ਼ੀਅਨ, ਕਾਰਡੀਅਕ ਟੈਕਨੀਸ਼ੀਅਨ, CSSD ਟੈਕਨੀਸ਼ੀਅਨ, MGPS ਟੈਕਨੀਸ਼ੀਅਨ, ਫਿਜ਼ੀਓਥੈਰੇਪਿਸਟ, ਰੇਡੀਓਥੈਰੇਪੀ ਟੈਕਨੀਸ਼ੀਅਨ, ਲੈਬ ਅਟੈਂਡੈਂਟ, ਆਪਰੇਸ਼ਨ ਥੀਏਟਰ ਅਸਿਸਟੈਂਟ, CSSD ਅਸਿਸਟੈਂਟ, ICCU ਟੈਕਨੀਸ਼ੀਅਨ, ਮੈਨੀਫੋਲਡ ਸੁਪਰਵਾਈਜ਼ਰ ਐਂਡ MLT ਗ੍ਰੇਡ 2। ਤਾਂ ਇਹ ਪੋਸਟਾਂ ਜਿਹੜੀਆਂ ਆਈਆਂ ਨੇ, ਸਭ ਤੋਂ ਪਹਿਲਾਂ ਇਹ ਆਈਆਂ ਕਿੱਥੇ ਆ ਜੀ? ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਪਟਿਆਲਾ ਤੇ ਉਹਦੇ ਨਾਲ ਅਟੈਚਡ ਜਿੰਨੇ ਵੀ ਹਸਪੀਟਲਸ ਨੇ, ਤੇ ਇਹ ਹਸਪੀਟਲ ਡਿਪਾਰਟਮੈਂਟ ਆਫ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ, ਭਾਵ ਕਿ ਇਹਦੇ ਇਸ ਡਿਪਾਰਟਮੈਂਟ ਦੇ ਅੰਡਰ ਇਹ ਭਰਤੀ ਆਈ ਹੈ। ਤੇ ਇਹ ਤੁਸੀਂ ਅਪਲਾਈ ਕਰ ਸਕਦੇ ਹੋ 28/8 ਤੋਂ ਬਾਅਦ, ਠੀਕ ਹੈ। ਇਹਦਾ ਫੁੱਲ ਨੋਟੀਫਿਕੇਸ਼ਨ ਤੁਹਾਨੂੰ ਥੋੜ੍ਹੇ ਟਾਈਮ ਦੇ ਵਿੱਚ 28/8 ਤੱਕ ਜਿਹੜਾ ਬਾਬਾ ਫਰੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਦੇਖਣ ਨੂੰ ਮਿਲ ਜਾਏਗਾ। ਤੇ ਸੈਕਿੰਡ ਜਿਹੜਾ ਰਿਕਰੂਟਮੈਂਟ ਨੋਟਿਸ ਹੈ ਉਹ ਹੈ ਜੀ BFU 21/5 ਐਡਵਰਟਾਈਜ਼ਮੈਂਟ। ਤੇ ਇਹਦੇ ਵਿੱਚ ਵੀ 28/8/21 ਤੋਂ 10/9/21 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਤੇ ਇਹਦੇ ਵਿੱਚ ਪੋਸਟਾਂ ਨੇ ਜੀ 44 ਪੋਸਟਾਂ ਨੇ ਡਾਇਲਿਸਿਸ ਟੈਕਨੀਸ਼ੀਅਨ ਦੀਆਂ। ਤੇ ਇਹ ਰੱਖਣੇ ਆ ਜੀ ਡਿਪਾਰਟਮੈਂਟ ਆਫ ਹੈਲਥ ਐਂਡ ਫੈਮਿਲੀ ਵੈਲਫੇਅਰ ਗੌਰਮੈਂਟ ਆਫ ਪੰਜਾਬ ਦੇ ਵਿੱਚ, ਇਹ ਅਲੱਗ ਭਰਤੀ ਹੈ ਇੱਕ। ਤੇ ਇੱਕ ਹੋਰ ਜਿਹੜੀ ਅਲੱਗ ਭਰਤੀ ਆਈ ਹੈ ਉਹ ਐਡਵਰਟਾਈਜ਼ਮੈਂਟ ਨੰਬਰ 13/2021। ਤੇ ਇਹਦੇ ਵਿੱਚ ਆਨਲਾਈਨ ਐਪਲੀਕੇਸ਼ਨ ਫਾਰਮ ਭਰੇ ਜਾਣੇ ਆ 16/9/21 ਸ਼ਾਮ 5 ਵਜੇ ਤੱਕ। ਇਹਦੇ ਵਿੱਚ ਜਿਹੜੀ ਭਰਤੀ ਹੈ ਉਹ ਹੈ ਜੀ ਮੈਡੀਕਲ ਫਿਜ਼ਿਸਿਸਟ 4 ਰੱਖਣੇ ਆ, ਸੀਨੀਅਰ ਅਸਿਸਟੈਂਟ 5, ਸੀਨੀਅਰ ਸਕੇਲ ਸਟੈਨੋਗ੍ਰਾਫਰ ਇੰਗਲਿਸ਼ 2, ਪ੍ਰੋਗਰਾਮਰ ਗ੍ਰੇਡ 2 2, ਸਟੈਨੋਟਾਈਪਿਸਟ 2 ਤੇ ECG ਟੈਕਨੀਸ਼ੀਅਨ 2। ਤੇ ਇਹ ਜਿਹੜੀ ਭਰਤੀ ਇਹ ਰੈਗੂਲਰ ਬੇਸਿਸ 'ਤੇ ਭਰਤੀ ਹੈ, ਜਿਹੜੀ ਲਾਸਟ ਵਾਲੀ ਤੁਹਾਨੂੰ ਦੱਸੀ ਹੈ। ਤੇ ਇਹ ਰੱਖੇ ਜਾਣੇ ਬਾਬਾ ਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਫਰੀਦਕੋਟ ਤੇ ਇਹਦੇ ਨਾਲ ਜਿੰਨੇ ਵੀ ਐਫੀਲੇਟਡ ਕਾਲਜਸ ਨੇ, ਠੀਕ ਆ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਐਂਡ ਹਸਪੀਟਲ ਫਰੀਦਕੋਟ, ਐਡਵਾਂਸ ਕੈਂਸਰ ਇੰਸਟੀਟਿਊਟ ਬਠਿੰਡਾ। ਤਾਂ ਇਹਨਾਂ ਦੇ ਵਿੱਚ ਜਿਹੜੇ ਇਹ ਰੱਖੇ ਜਾਣੇ ਤੇ ਰੈਗੂਲਰ ਬੇਸਿਸ 'ਤੇ ਇਹ ਜਿਹੜੀ ਭਰਤੀ ਆ, ਠੀਕ ਹੈ। ਇਹਦੇ ਸੰਬੰਧੀ ਵੀ ਤੁਹਾਨੂੰ ਬਾਬਾ ਫਰੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਦੇਖਣ ਨੂੰ ਇੱਕ ਅਪਡੇਟ ਮਿਲ ਜਾਏਗੀ। ਤੇ ਇਹ ਜਿਹੜੀ ਸ਼ਾਰਟ ਨੋਟੀਫਿਕੇਸ਼ਨ ਅੱਜ ਦੇ ਨਿਊਜ਼ਪੇਪਰ ਦੇ ਵਿੱਚ ਆਊਟ ਹੋਏ ਸੀ। ਇੱਕ ਇਸ ਤੋਂ ਇਲਾਵਾ ਹੋਰ ਤੁਹਾਨੂੰ ਇੰਪੋਰਟੈਂਟ ਅਪਡੇਟ ਮੈਂ ਦੇਣ ਲੱਗਿਆ। ਤੇ ਵਾਰਡ ਅਟੈਂਡੈਂਟ ਵਾਲਿਆਂ ਲਈ ਦੱਸ ਦੇਵਾਂ ਕਿ ਵਾਰਡ ਅਟੈਂਡੈਂਟ ਦੀ ਵੀ 800 ਵਾਰਡ ਅਟੈਂਡੈਂਟ ਦੀ ਭਰਤੀ ਆਈ ਸੀ ਬਾਬਾ ਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਵੱਲੋਂ। ਤੇ ਇਹਨਾਂ ਨੇ ਇੱਕ ਨੋਟਿਸ ਪਾਇਆ ਹੋਇਆ ਸੀ ਵੈਬਸਾਈਟ ਦੇ ਉੱਤੇ ਰੈੱਡ ਕਲਰ ਦੇ ਵਿੱਚ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਤੇ ਉਹ ਇਹਨਾਂ ਨੇ ਨੋਟਿਸ ਜਿਹਾ ਹਟਾ ਦਿੱਤਾ ਹੈ, ਠੀਕ ਹੈ। ਉੱਥੇ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਸੀਗਾ ਕਿ ਹਾਲੇ ਤੱਕ ਕੋਈ ਐਡਮਿਟ ਕਾਰਡ ਵਗੈਰਾ ਜਾਂ ਐਗਜ਼ਾਮ ਡੇਟ ਜਾਰੀ ਨਹੀਂ ਕੀਤੀ ਗਈ। ਤੇ ਉਹ ਨੋਟਿਸ ਜਿਹੜਾ ਹਟਾ ਦਿੱਤਾ ਗਿਆ ਇਹਨਾਂ ਵੱਲੋਂ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਪਡੇਟ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ, ਬਟ ਕੋਈ ਸ਼ਿਓਰਿਟੀ ਨਹੀਂ ਹੈ ਇਸ ਚੀਜ਼ ਦੀ, ਠੀਕ ਆ। ਤੇ ਵੈਬਸਾਈਟ ਤੁਸੀਂ ਸਮੇਂ-ਸਮੇਂ 'ਤੇ ਇਹਨਾਂ ਦੀ ਚੈੱਕ ਕਰਦੇ ਰਹਿਣਾ, ਕਿਉਂਕਿ ਸਾਰੇ ਨੋਟੀਫਿਕੇਸ਼ਨਾਂ ਦੇ ਅਫੀਸ਼ੀਅਲ ਵੈਬਸਾਈਟ 'ਤੇ ਹੀ ਮਿਲਦੇ ਆ। ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਤੇ ਹੋਰ ਅਪਡੇਟਸ ਲਈ ਤੁਸੀਂ ਸਾਡੇ ਨਾਲ ਬਣੇ ਰਹਿਣਾ, ਜੁੜੇ ਰਹਿਣਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।